बिस्मिल्लाह रहमान रहीम। अस्सलाम वालेकुम। की हाल है मेरे तमाम बड़ा भाई? ठीक ठाक हो? अल्हम्दुलिल्लाह मैं बिल्कुल ठीक ठाक हाँ। और दो बोतलां लगी है ने तेजाज भाई, उन्हें सुकून है जाएगा, रास्ते तई तड़फ रहा है सी हकीकत है ना। बाकी अल्लाह पाक करम करेगा इंशाल्लाह। और तमाम मैडम भाई दुआ करनी है कि अल्लाह पाक जल्द जल्द ठीक करे, क्योंकि 3 दिन हो गए ने लगातार सानू ना, मतलब है बात अच्छी नहीं आएगी ना फिर क्योंकि गुरदे क्योंकि मतलब है ना जो करवाया अल्ट्रासाउंड वह भी मतलब है ना विलाग के दिखावे गुरदे पत्थरियां दसिया है ते काफ़ी यानी कि ना मोटिया है छोटिया नहीं है पत्थर की गल तो है, लेकिन अल्लाह पाक जो सही कर लगे कि टाइम लगता है बिल्कुल। हाँ कोई नहीं, अल्लाह खैर करेगा इंशाल्लाह। बिल्कुल जी बिल्कुल बिल्कुल क्यों, चलो ऐसा बोल डॉक्टर ने रोके अपन, डॉक्टर ने ना मना किया भी बिल्कुल उच्चा नहीं बोलना है तो सुकून कर दो ठीक है इंशाल्लाह। और जी हॉस्पिटल का ये नाम हैगा तो बहुत ही सफाई और बहुत ही अच्छा मतलब ना ट्रीटमेंट दिता है डॉक्टर ने, तो चलिए आप चलने इजाज भाई ने यानी कि ना सफाई का निज़ाम और बड़ा बेहतरीन माशाल्लाह सब कुछ। अस्सलाम वालेकुम। मैं क्या बहना भाइयों ना इजाज भाई ने मिला लिए जनाब, तुहानू स्पैशल मुबारक होवे, अल्लाह पाक सेहत दी है, नवी जिंदगी दी है साडे भरां नूं अल्लाह पाक ने, हकीकत है ना सिस्टर। और सिस्टर भी ना सुबह सुबह ही जो ही मतलब फोन किया, रात उन्होंने फोन नहीं किया। हाँ जी हाँ जी फजर टाइम मतलब है ना आ गए है। अस्सलाम वालेकुम। और जी हाँ जी हाँ जी हाँ जी जरात बन के रेत रीतो निकल दस रही सी ना पता समझ आ गई। चलो जी अल्लाह पाक करम करे इंशाल्लाह। इस तरीके जिस तरह समझा से रही सी ना तकलीफ होगी मतलब है जो ये निकलन गया ना जरात बन के, तो शायद कहती होर बरीक मतलब जरात बन गए ना तो फिर तकलीफ नहीं भी हो सकती हैगी मतलब। हाँ हाँ जी हाँ जी हाँ जी बिल्कुल जी आमीन आमीन बिल्कुल जी बिल्कुल। हाँ इस तरह ही इस तरह हाँ वहाँ से चले गए हैं। मैनू नहीं पता लगे दिते ने उन्दु। अच्छा वाह जी वाह। अच्छा हाँ बड़ा सहारा होता माशाल्लाह, अल्लाह पाक इन्हां दी जिंदगी करे जी, क्यों नहीं जिम्मेवारी है भाई जी कोई शक नहीं। हाँ वाह पैसे सारे पैसे उधर लात बा, अल्लाह पाक करम करेगा, अल्लाह पाक को अंदर आमीन आमीन। हाँ इस तरह ही है, इस तरह ही क्यों नहीं। आओ आप भी टाइम कट के आ जाने ते भी चले जाते है उत्थे मतलब करे। हाँ जी हाँ जी उही गल्लां तो हुण करके याद बैठे सी इत्थे
ਵੀ ਆਪਾਂ 2 ਦਿਨ ਕਿਵੇਂ ਆਸ ਰਹੇ ਸੀ। ਹਾਂਜੀ ਬਿਲਕੁਲ ਜੀ ਬਿਲਕੁਲ, ਅੱਲਾਹ ਤਾਲਾ ਦੇ ਬੀਬ ਸਾਹਿਬ ਤੇ ਕਰਮ, ਬਿਲਕੁਲ ਜੀ ਬੇਸ਼ੱਕ ਕਿਉਂ ਨਹੀਂ। ਦੁਆ ਕਰਨੀ ਹੈਗੀ ਬਿਲਕੁਲ ਬਿਲਕੁਲ ਜੀ। ਹਾਂ ਹੁਣ ਪਹੁੰਚ ਜਾਏਗਾ ਜਨਾਬ ਬਿਲਾਗਰ ਸਾਹਿਬ, ਹੁਣ ਪਹੁੰਚ ਜਾਏਗਾ ਇਨਸ਼ਾਅੱਲਾਹ ਇਨਸ਼ਾਅੱਲਾਹ। ਦੱਸੀ ਤਾਂ ਜਾ ਰਿਹਾ ਵੀ ਜਦੋਂ ਤੂੰ ਬਿਲਕੁਲ ਠੀਕ ਹੋਇਆ ਤੂੰ ਖੁਦ ਮੂੰਹ ਹੋ ਕੇ ਆ ਵੀ ਹੁਣ ਬਿਲਕੁਲ ਮੈਂ ਠੀਕ ਹਾਂ, ਤਾਂ ਉਦੋਂ ਵਿਲਾਗ ਮਤਲਬ ਇਹਨਾਂ ਅਸੀਂ ਬਣਾਏ ਨੇ, ਵਰਨਾ ਸਾਨੂੰ ਤਾਂ ਆਪਣੀ ਸਮਝ ਕੋਈ ਨਹੀਂ ਸੀ ਵੀ ਕੀ ਹੋ ਰਿਹਾ ਹੈਗਾ। ਹਾਂ ਬਿਲਕੁਲ ਜੀ ਇਨਸ਼ਾਅੱਲਾਹ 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 ਬਿਲਕੁਲ। ਹਾਂ ਇੱਕ ਅਲਟਰਾਸਾਊਂਡ ਦਿਖਾਉਣਾ ਹੀ ਹੈ ਨਾ ਇਜਾਜ਼ ਵਿਲੇਜ ਵਲੋਗ 'ਤੇ ਨਾ, ਆਪਣਾ ਇਜਾਜ਼ ਤੁਹਾਨੂੰ ਦਿਖਾਵੇਗਾ ਉਹਦੇ ਵਿੱਚ, ਅਤੇ ਉਹਦੇ ਵਿੱਚ ਇੱਕ ਵੱਡੀ ਪੱਥਰੀ ਹੈਗੀ ਇੱਕ ਛੋਟੀ ਹੈਗੀ। ਬਾਕੀ ਪੈਸਿਆਂ ਦੀ ਕੋਈ ਨਹੀਂ ਹੈਗੀ, ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਹੈਗੇ ਨੇ, ਕੀ ਕਹਿੰਦੇ ਵੀ ਮਤਲਬ 12-13 ਹਜ਼ਾਰ ਲੱਗ ਗਿਆ ਹੈਗਾ। ਹਾਂ ਹਾਂ ਬਿਲਕੁਲ ਕਿਉਂ ਹਾਂਜੀ ਅਭੀ ਸਿਹਤ ਸਹੀ ਹੋਗੀ ਮਾਸ਼ਾਅੱਲਾ ਜੀ। ਤਕਰੀਬਨ 1 ਘੰਟਾ ਹਾਲੇ ਲੱਗੇਗਾ, ਤਕਰੀਬਨ ਤੀਸਰਾ ਹਿੱਸਾ ਰਹਿ ਗਿਆ, ਤੀਸਰਾ ਹਿੱਸਾ ਰਹਿ ਗਿਆ ਬਿਲਕੁਲ। ਦੇਖੋ ਸਲੋ ਸਲੋ ਨਾ ਚਲਾਈ ਹੈਗੀ, ਬਿਲਕੁਲ ਸਲੋ। ਹਾਂ ਘਬਰਾਹਟ ਦੀ ਵਜ੍ਹਾ ਤੁਹਾਨੂੰ ਬਿਲਕੁਲ ਸਲੋ ਸਲੋ ਚਲਾਈ ਹੈਗੀ, ਕੋਈ ਨਹੀਂ ਅਲਾ ਖੈਰ ਕਰੇਗਾ, ਲੇਕਿਨ ਆਰਾਮ ਆ ਜਾਓ ਬਸ ਆਰਾਮ। ਤੋਂ ਤੁਹਾਨੂੰ ਮਾਸ਼ਾਅੱਲਾ ਬਿਲਕੁਲ ਤਬੀਅਤ ਠੀਕ ਹੈਗੀ, ਦਰਦ ਨਹੀਂ ਹੈਗੀ ਅੱਲਾ ਕਰੇ। ਹਾਂ 4 ਵਜੇ ਤੱਕ ਚਲੋ ਆ ਜਾਂਦੀ ਗੱਡੀ ਉੱਤੇ ਤੀਕਰ ਨਾ, ਮਤਲਬ ਇਹ ਵੀ ਖਤਮ ਹੋ ਜਾਵੇਗੀ। ਕੀਤਾ ਫੋਨ ਕਿਧਰ ਗਿਆ ਔਰ ਜੀ ਤੁਸੀਂ ਵੇਖਣ ਵਾਲੇ ਤਮਾਮ ਭੈਣਾਂ ਭਾਈ ਇਹ ਸੋਚ ਰਹੇ ਹੋਗੇ ਕਿ ਕਿਹੜੀ ਜਗ੍ਹਾ 'ਤੇ ਖੜ੍ਹੇ ਹੋ ਕੇ ਅਤੇ ਅਸੀਂ ਵਲਾਗ ਜਿਹੜਾ ਨਾ ਸ਼ੂਟ ਕਰ ਰਹੇ ਹਾਂ। ਦਰਅਸਲ ਗੱਲ ਇਹ ਹੈਗੀ ਕਿ ਇਜਾਜ਼ ਭਾਈ ਨੂੰ ਅੱਲਾਹ ਪਾਕ ਨੇ ਨਵੀਂ ਜ਼ਿੰਦਗੀ ਦਿੱਤੀ ਹੈਗੀ, ਕਿਉਂਕਿ ਰਾਤ ਨੂੰ ਉਹਦੀ ਤਬੀਅਤ ਕਾਫੀ ਖਰਾਬ ਹੋ ਗਈ ਸੀ। ਤਕਰੀਬਨ 2:36 'ਤੇ ਉਹਦੇ ਕੋਲ ਪਹੁੰਚਿਆ ਹੈਗਾ ਘਰੇ, ਅਤੇ ਤਬੀਅਤ ਬਹੁਤ ਜ਼ਿਆਦਾ ਖਰਾਬ ਹੈਗੀ ਸੀ, ਅਤੇ ਉਸ ਟਾਈਮ ਦਾ ਅਸੀਂ ਇੱਥੇ ਹੋਸਪਿਟਲ 'ਚ ਐਡਮਿਟ ਕੀਤਾ ਉਹਨੂੰ, ਅਤੇ ਮਾਸ਼ਾਅੱਲਾ ਡ੍ਰਿੱਪਾਂ ਵਗੈਰਾ ਲੱਗੀਆਂ ਹਨ। ਹੁਣ ਤਾਂ ਤਕਰੀਬਨ ਦਿਨ ਦਾ 4 ਦਾ ਟਾਈਮ ਹੋਣ ਵਾਲਾ ਹੈਗਾ, ਇਹ ਦੇਖ ਲਓ ਤੁਸੀਂ 12 ਘੰਟਿਆਂ ਤੋਂ ਹੀ ਉੱਪਰ ਟਾਈਮ ਹੋ ਗਿਆ ਹੈਗਾ, ਅਤੇ ਔਰ ਮਾਸ਼ਾਅੱਲਾ ਹੁਣ ਜਾ ਕੇ ਬਿਲਕੁਲ ਨਾ ਸਮਝ 'ਚ ਔਰ ਬਿਲਕੁਲ ਸੁਰ 'ਚ ਆ ਗਿਆ, ਯਾਨੀ ਕਿ ਨਾ ਗੱਲਾਂ ਕਰਨ ਲੱਗ ਗਿਆ ਬਿਲਕੁਲ ਬੇਹੋਸ਼ੀ ਦੀ ਹਾਲਤ 'ਚ। ਇਤਨੀ ਤਕਲੀਫ ਗੁਰਦਿਆਂ ਦੀ ਜਿੰਦਾ ਹੱਥ 'ਤੇ ਹਿਸਾਬ ਕੋਈ ਨਹੀਂ, ਬਸ ਬਾਅਦ ਚਲਾਉਂਦਾ ਸੀ ਵੀ ਮੇਰੇ ਬੜੀ ਦਰਦ ਹੈਗੀ, ਬਹੁਤ ਜ਼ਿਆਦਾ ਦਰਦ ਹੈਗੀ, ਬਸ ਦਰਦ ਹੀ ਕਰ ਰਿਹਾ ਸੀ। ਬਾਕੀ ਅੱਲਾਹ ਪਾਕ ਨੇ ਬਹੁਤ ਜ਼ਿਆਦਾ ਰਹਿਮਤ ਕੀਤੀ ਹੈ, ਬੱਚਿਆਂ ਦੀ ਦੁਆ ਅੱਲਾਹ ਪਾਕ ਨੇ ਸੁਣ ਲਈ ਹੈਗੀ। ਔਰ ਤੁਸੀਂ ਦੁਆ ਕਰਿਆ ਜੇ, ਕਿਉਂਕਿ ਗੁਰਦਿਆਂ ਦੇ ਵਿੱਚ ਪੱਥਰੀਆਂ ਦੱਸੀਆਂ ਹਨ ਡਾਕਟਰ ਨੇ, ਔਰ ਅਲਟਰਾਸਾਊਂਡ ਵੀ ਕਰਵਾਇਆ ਹੈਗਾ, ਟੈਸਟ ਵੀ ਕਰਵਾਏ ਹੈਗੇ ਨੇ। ਬਾਕੀ ਅੱਲਾਹ ਪਾਕ ਕਰਮ ਕਰੇਗਾ ਇਨਸ਼ਾਅੱਲਾ, ਅਤੇ ਆਪਣੇ ਵਿਲਾਗ 'ਚ ਇਜਾਜ਼ ਵਿਲੇਜ ਵਲੋਗ 'ਚ ਇਜਾਜ਼ ਇਨਸ਼ਾਅੱਲਾ ਅੱਜ ਦੇ ਵਿਲਾਗ ਬਣਾਵੇਗਾ, ਅੱਜ ਦਾ ਵਿਲਾਗ ਜਾ ਕੇ ਸ਼ਾਮ ਨੂੰ, ਅਤੇ ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਮਤਲਬ ਪੱਥਰੀ ਜਿਹੜੇ ਜ਼ਰਾਤ ਨੇ ਉਹ ਕਿੱਡੇ ਕਿੱਡੇ ਹੈਗੇ ਨੇ। ਬਾਕੀ ਤੁਸੀਂ ਦਿਲੀ ਦੁਆ ਕਰਨੀ ਹੈ ਕਿ ਇਜਾਜ਼ ਭਾਈ ਨੂੰ ਅੱਲਾਹ ਪਾਕ ਸਿਹਤ ਦੇਵੇ, ਛੋਟੇ ਛੋਟੇ ਬੱਚੇ ਹੈਗੇ ਨੇ, ਅਤੇ ਅੱਲਾਹ ਪਾਕ ਉਸ 'ਤੇ ਖਾਸ ਰਹਿਮਤ ਕਰੇ, ਅੱਲਾਹ ਪਾਕ ਉਹਨੂੰ ਬੱਚਿਆਂ ਦੇ ਵਿੱਚ ਮਹਿਮਤ ਰੱਖੇ, ਕਿਉਂਕਿ ਇਹ ਤੁਸੀਂ ਵੀ ਬੱਚਿਆਂ ਵਾਲੇ ਹੋ, ਅਸੀਂ ਬੱਚਿਆਂ ਵਾਲੇ ਹੈਗੇ ਹਾਂ, ਸਾਡੇ ਵਾਸਤੇ ਤੁਸੀਂ ਦੁਆ ਕੀਤੀ ਕਰੋ, ਤਾਂ ਅਸੀਂ ਤੁਹਾਡੀ ਜ਼ਿੰਦਗੀ ਵਾਸਤੇ ਦੁਆ ਕਰਨੇ ਹਾਂ। ਬਹੁਤ ਬਹੁਤ ਸ਼ੁਕਰੀਆ ਤਮਾਮ ਭੈਣਾਂ ਭਾਈਆਂ ਦਾ, ਔਰ ਚੱਲਦੇ ਹਾਂ ਇਜਾਜ਼ ਭਾਈ ਨੇ ਤੁਹਾਨੂੰ ਮਿਲਵਾਉਂਦੇ ਹਾਂ। ਮੈਂ ਹਕੀਕਤ ਰਾਤ ਦੇ ਅਸੀਂ ਬਲਕਿ 2 ਦਿਨ ਹੀ ਹੋ ਗਏ ਨੇ, ਪਹਿਲਾਂ ਥੋੜ੍ਹੀ ਤਕਲੀਫ ਸੀ, ਉਦੋਂ ਹੀ ਰਾਤ ਨੂੰ ਦੇ ਕੋਲ ਬੈਠੇ ਰਹੇ ਹੈਗੇ ਹਾਂ, ਦਵਾਈ ਲੈ ਕੇ ਆਇਆ ਸਾਈ ਵਾਲੂ, ਅਤੇ ਕੋਈ ਨਹੀਂ ਮਤਲਬ ਇਹ ਠੀਕ ਹੋਇਆ, ਫਿਰ ਦਵਾਈ ਲੈ ਕੇ ਆਇਆ, ਯਾਨੀ ਕਿ 2-2 ਚੱਕਰ ਸਾਡੇ ਸਾਈ ਵਾਲ ਲੱਗਦੇ ਰਹੇ ਹੈਗੇ ਨੇ 2 ਦਿਨ ਪਹਿਲੇ। ਲੇਕਿਨ ਰਾਤ ਨੂੰ ਜ਼ਿਆਦਾ ਅਚਾਨਕ ਤਬੀਅਤ ਖਰਾਬ ਹੋਈ, ਫਿਰ ਇੱਥੇ ਸਾਨੂੰ ਮਤਲਬ ਲਿਆਉਣਾ ਪਿਆ, ਅਤੇ ਕਿਸੇ ਨੇ ਮਸ਼ਵਰਾ ਦਿੱਤਾ ਵੀ ਉੱਥੇ ਬਿਲਕੁਲ ਠੀਕ ਠਾਕ ਹੋ ਜਾਏਗਾ, ਔਰ ਮਾਸ਼ਾਅੱਲਾ ਬਿਲਕੁਲ ਤਬੀਅਤ ਇੱਥੇ ਠੀਕ ਹੋ ਗਈ ਹੈਗੀ। ਚਲੋ ਮਿਲਦੇ ਹਾਂ ਭਾਈ ਨਾਲ। ਔਰ ਜੀ ਬਾਕੀ ਇਜਾਜ਼ ਭਾਈ ਬਿਲਕੁਲ ਠੀਕ ਹੋ ਗਿਆ ਮਾਸ਼ਾਅੱਲਾ, ਡ੍ਰਿਪ ਜਿਹੜੀ ਹੈ ਪਾਟ ਦਿੱਤੀ ਹੈਗੀ, ਔਰ ਉਹਨਾਂ ਕਿਹਾ ਵੀ ਜੂਸ ਜਿਹੜਾ ਨਾ ਉਹ ਪੀ ਲਵੇ, ਕਿਉਂਕਿ ਸਿਰ ਚਕਰਾ ਰਿਹਾ ਹੈਗਾ ਸੀ। ਔਰ ਸੱਦਰ ਭਾਈ ਵੀ ਆਏ ਨੇ, ਅਸਲਾਮ ਅਲੈਕੁਮ, ਪਿੱਛੇ ਹੀ ਆਏ ਹੈਗੇ ਨੇ। ਹਾਂ ਸਿਰ ਚਕਰਾਉਣਾ ਬਸ, ਹੋਰ ਤੁਹਾਨੂੰ ਠੀਕ ਹੈ? ਹਾਂ ਕਿਵੇਂ ਪੀਲਾ ਪੀਲਾ ਕਲਰ? ਸੁਬਹ ਦਾ ਇੱਥੇ ਲੰਮਾ ਪਿਆ ਹੋਇਆ।
ਅੱਖਾਂ ਉੱਤੇ ਸੋਜਸ, ਬਲਕਿ ਕੱਲ ਦਾ ਕੋਈ ਚੱਲਿਆ ਫਿਰਿਆ ਕਿਤੇ ਕੋਈ ਨੀ, ਅੱਲਾ ਪਾਕ ਕਰਮ ਕਰੇ ਇਨਸ਼ਾ ਅੱਲਾ। ਉਹ ਕਹਿ ਰਹੇ ਨੇ ਜੇ ਥੋੜੀ ਬੇਦਮ ਜੇ ਨਾ ਛੁੱਟੀ ਨਹੀਂ ਹੋਈ ਅਜੇ ਚਲੋ ਸੌ ਜਾ ਫਿਰ। ਹਾਂ ਵੀ ਮਸਲਾ ਕੋ ਰਸਤੇ ਚ ਫਿਰ ਬਣ ਜਾਵੇ ਤਾਂ ਬੰਦਾ ਅੱਛਾ ਨਹੀਂ ਲੱਗਦਾ। ਚਲੋ ਠੀਕ ਹੈ, ਜ਼ਬਰਦਸਤ ਹੋ ਗਈ ਜੀ ਸਾਡੀ ਵੀ ਤਿਆਰੀ ਹੋ ਗਈ ਹੈਗੀ। ਇਹ ਵਾਲੀ ਗੱਡੀ ਖਰਾਬ ਹੋ ਗਈ ਸੀ ਤੇ ਇੱਕੋ ਮਾਲਕਾਂ ਦੀ ਹੈਗੀ ਤੇ ਇਹ ਦੂਸਰੀ ਗੱਡੀ ਉਹਨੇ ਮੰਗਵਾ ਲਈ ਹੈਗੀ ਤੇ ਹੁਣ ਇਸ ਗੱਡੀ ਤੇ ਚੱਲੇ ਹੈਗੇ ਆ। ਇਹ ਫਿਰ ਸਹੀ ਜਦੋਂ ਹੋ ਜਾਏਗੀ ਫਿਰ ਉਹ ਲੈ ਜਾਣਗੇ ਕਿਉਂਕਿ ਮਰੀਜ਼ ਇਸ ਜਾਣਾ ਹੀ ਹੈਗਾ। ਠੀਕ ਹੈ, ਅੱਲਾ ਹਾਫਿਜ਼। ਕਿਉਂ ਹੁਣ ਮਾਸ਼ਾਅੱਲਾ ਠੀਕ ਹੈ, ਕਿਉਂਕਿ ਹਾਂ ਹੁਣ ਠੀਕ ਹੈ ਮਾਸ਼ਾਅੱਲਾ, ਅੱਲਾ ਦਾ ਸ਼ੁਕਰ ਹੈਗਾ, ਅੱਲਾ ਪਾਕ ਨੇ ਬੜਾ ਕਰਮ ਕੀਤਾ। ਠੀਕ ਹੈ, ਫੋਨ ਤਾਂ ਪੁੱਛ ਜਾਓ ਤੁਸੀਂ ਕਿਉਂਕਿ ਲੇਟ ਹੋ ਜਾਣੀ ਹੈਗੀ। ਚਲੋ ਹੁਸੈਨ ਬਾਈ ਅੱਲਾ ਹਾਫਿਜ਼। ਤੇ ਘਰ ਪਹੁੰਚੇ ਆ ਤੇ ਇਜਾਜ਼ ਬਾਈ ਤਬੀਅਤ ਹੁਣ ਠੀਕ ਹੈ ਕਾਫੀ। ਹਾਂ ਅੱਲਾ ਪਾਕ ਕਰਮ ਕਰੇਗਾ ਇਨਸ਼ਾਅੱਲਾ। ਔਰ ਇਨਸ਼ਾਅੱਲਾ ਤਮਾਮ ਭੈਣਾਂ ਭਾਈਆਂ ਨੇ ਫਿਰ ਕੱਲ੍ਹ ਮੁਲਾਕਾਤ ਹੋਵੇਗੀ ਕਿਉਂਕਿ ਮਹਿਮਾਨ ਆ ਜਾ ਰਹੇ ਹੈਗੇ ਨੇ ਤੇ ਕਾਫੀ ਰਸ਼ ਹੈਗਾ ਤੇ ਇਨਸ਼ਾਅੱਲਾ ਕੱਲ੍ਹ ਵੀ ਲੋਕੀ ਫਿਰ ਮੁਲਾਕਾਤ ਹੋਵੇਗੀ। ਤਮਾਮ ਭੈਣੇ ਭਾਈ ਦੀਆ ਕਹਿੰਦੇ ਅੱਲਾ ਹਾਫਿਜ਼, ਅੱਲਾ ਨਿਗਹਿਬਾਨ, ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਮੇਂ ਯਾਦ ਰੱਖਣਾ। ਬਹੁਤ ਸ਼ੁਕਰੀਆ, ਥੈਂਕ ਯੂ।